ब्रेक तो बाद तुहाडा स्वागत है। असी चर्चा कर रहे हैं कलाकार दी खुल दा घेरा किवें तय हो सकता है। अज असी कुछ लोगों नाल गल कीती, आओ पहला सुन दिओ की कह रहे ने। इन माई ओपिनियन 124A इज नॉट मेड आउट अगेंस्ट हिम टोटली। अगर यही केस हो तो फिर ऐसे जो इंडिया के बहुत फेमस कार्टूनिस्ट हैं मिस्टर आर.के. लक्ष्मण जो रहे हैं तो वो भी हमेशा ऐसे जेल्स के पीछे रहते हो। तो किसी भी पॉसिबिलिटी में सेडिशन एट्रीब्यूट नहीं हो सकती ऑन ए कार्टून। मुझे लगता है कि वो एक क्रिएटिव पर्सन है, उनको जो लगा उन्होंने उस तरीके से उसको एक्सप्रेस किया, सो देयर इज नथिंग रॉन्ग इन इट। एंड हमें हमेशा एक चीज दिमाग में रखनी चाहिए कि आर्टिस्ट जो भी कर रहा है वो एक फॉर्म के साथ कर रहा है, फीलिंग के साथ नहीं। मीन्स ही इज नॉट अगेंस्ट द नेशन, ही हैज नॉट प्लेड विद द नेशन, ही हैज जस्ट प्लेड टू एक्सप्रेस हिमसेल्फ विद अ फॉर्म। अभिव्यक्ति जो है वो बहुत जरूरी है अपने समाज को, अपने देश को जो है एक आगे चरम पर या एक बहुत ऊपर अगर ले जाना है तो सभी के जो अभिव्यक्ति हैं उस पे अंकुश लगाना बिल्कुल गलत होगा और हमें कहीं ना कहीं पे अभिव्यक्ति को जो है पूरी स्वतंत्रता देनी होगी। ब्रिक साहब, इस मामले के विच पुलिस ने तो जिमें एक ओवर रिएक्ट किया कि मामला दर्ज किया फिर गिरफ्तार किया, उस बाद विच कोर्ट की भी जी इंटरप्रिटेशन है उस बारे भी तुम कुछ कहना चाहोगे क्योंकि उन्होंने भी उन्होंने कस्टडी दी। देखो ऐसा होता है जो कलाकार होता है वो जो समाज के अंदर का गलतियां होंदिया हर पास देखता है, उसी समाज कलाकार का जो दिल या मन जिन्हों असं कहने वो दूजे नालों ज्यादा सेंसिटिव होंदा है, वो थोड़ा जहा उस चीज का असर ज्यादा मानता है और उन्हें एक आर्टिस्टिक एक्सप्रेशन देता है। आप उसी कवि ने अपने पास दे देना, उसी वो देखा होना एक दुष्यंत कुमार इज अ वेरी फेमस पोएट, उन्होंने एक थान उत्ते की कहा है कि कोई हंगामा खड़ा करना मेरा मकसद नहीं, मेरी कोशिश है कि ये सूरत बदलनी चाहिए, मेरे सीने में नहीं तो तेरे सीने में सही हो, कहीं भी आग लेकिन आग जलनी चाहिए। नाउ इट इज नॉट अ कॉल फॉर रेबेलियन, मतलब यह नहीं भी चुको तुसी और दुष्यंत कुमार को अंदर कर दो, नो, यू हैव टू अंडरस्टैंड भी उन्हें एक समाज दी गलतियां नोटिस कीतियां ने, वो समाज के जो लोग ने उन्होंने कह रहा है भी देखो अपने अंदर का इंसान जिंदा रखो, हर चीज के सामने गोडे टेको ना टेको। देखो साडा जिहड़ा सिस्टम होंदा ना पुलिसिंग सिस्टम, उहदे अंदर बड़ी वारी असी जिवें ब्लिंकर लगे होंदे ने, असी सिर्फ अपने सामने की चीज देखते हैं, असी साइडा नहीं देखते, उस चीज का पूरा सोशल इंपैक्ट नहीं स्टडी करते, जिदे करके कई वारी इहो जिहियां चीजां दे विच जजमेंट गलत हो जाती है। नाउ हुण इहदे अंदर जे 124 ये तुसी पढ़ोगे ना उसके अंदर लिखा भी किसी भी लोकतांत्रिक तरीके दे नाल जेकर कोई इस तरह का एक्सप्रेशन आउंदा है इट डज नॉट कॉन्स्टिट्यूट एन ऑफेंस। हुण ऑब्वियसली 124 दे अंदर ही यह लिखा हुआ कि जो केस बनाया गया वो गलत है। मैं कोई भी चीज बाहर जाके नहीं कह रहा, तो मतलब जो एक्शन लिया गया इन माई व्यू इट इज अ कंप्लीट मिस इंटरप्रिटेशन ऑफ 124A। और मेरा जो अस कह रहे ना लोड नहीं है, मेरे ख्याल रहना जरूरी है क्योंकि हो सकता कुछ यह केस इतिहास कई बार आते हैं, हर लोड डेमोक्रेसी लोड पैंदी है थोड़े जे सख्त लॉज इंप्लीमेंट करने की किसी वेले रखे जा सकते हैं बट उन्होंने दुरवरतों नहीं होनी चाहिए। हाँ जी बिल्कुल ठीक है। मलकीत जी जो मसला कि भी जो कलाकार किसी भी किस्म का कोई एक्सप्रैशन दिता खास तौर के उ मुद्दे से जो समुचे समाज न संबोधित है तो बहुत बार वह अपने जोड़े मुद्दे बहुत उच्ची आवाज के सुनाने बहुत उलार होकर गल करता। थानू की लगता कि भी इस मामले में असीम ने जोड़ा एक नैशनल एम्बलम है उन्होंने म्यूटिलेट किया कितना कितने मसला बनता कुछ नहीं। मैं पहला लगता सी इस तरह की भी ये जड़ा ना किसी थोड़ी वर्ग में यह टच करता होगा तो इस मसले तो उन्हें माफी जरूर मांग लेनी चाहिए है कि जे किसी हर्ट करता है तो मैं मैंने माफी पर ये इंटेंशन नाल नहीं किया गया, ये सोच के नहीं किया। गल हैगी मुद्दा यह है कि सारी नेशन दे नाल लकीरां नाल गल कर रहा तो नेशन नूं जवाबदेह बना रहा। कार्टून हमेशा जवाबदेह बनाउंदा कि तुसी दसो हुण करो गल की है आ गल है इहदा तुसी की जवाब दिंदे तो ओ इकल्ले इक नूं नहीं बना रहा। जे उहने एल्बम लिया सॉरी एम्बलम लिया है तो ओ सारी नेशन दा है। हां जी तो जो नेशन विच उहनूं लग रहा है नेशन दे विच असीम भी शामिल है। यस तो वो आप भी शामिल है। हां जी ते मतलब वो एक जिम्मेवार नागरिक दे तौर दे उत्ते वो काम कर रहे हैं। हां
ਬ੍ਰਿਕ ਸਾਹਿਬ ਜੇ ਇੱਕ ਜ਼ਿੰਮੇਵਾਰ ਆਦਮੀ ਜਿਹੜਾ ਹੈਗਾ ਉਹ ਐਂਬਲਮ ਦੇ ਨਾਲ ਇਸ ਤਰੀਕੇ ਦੀ ਜਿਹੜਾ ਉਹ ਕੈਰੀਕੇਚਰ ਜਾਂ ਉਹਨੂੰ ਕਿਸੇ ਹੋਰ ਰੂਪ ਦੇ ਵਿੱਚ ਪੇਂਟ ਕਰਦਾ, ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਜਿਸ ਤਰ੍ਹਾਂ ਸਮਝਦਾ, ਜਿਸ ਤਰ੍ਹਾਂ ਦੀਆਂ ਪਾਰਲੀਮੈਂਟ ਦੇ ਵਿੱਚ ਰੀਸੈਂਟਲੀ ਡਿਬੇਟਸ ਹੁੰਦੀਆਂ ਰਹੀਆਂ ਨੇ, ਜਿਸ ਤਰ੍ਹਾਂ ਦੇ ਚਾਰਜਿਸ ਲੱਗਦੇ ਰਹੇ ਨੇ, ਉਹਦੇ ਅੰਦਰ ਇੱਕ ਕਾਰਟੂਨਿਸਟ ਉਹ ਸਾਰਾ ਵੇਖ ਕੇ ਕੀ ਕਹਿੰਦਾ, ਤੁਸੀਂ ਇਹਦੇ ਚ ਉਹਦੇ ਪੱਖੋਂ ਵੀ ਸੋਚੋ ਜਿਹੜਾ ਆਰਟਿਸਟ ਹੈ ਉਹ ਕੀ ਕਹਿ ਰਿਹਾ ਹੈ, ਵੀ ਰਕਸ਼ਕ ਪਕਸ਼ਕ ਬਣ ਰਹੇ ਨੇ ਹੁਣ ਇਸ ਚੀਜ਼ ਨੂੰ, ਆਈਡੀਆ ਨੂੰ ਜੇ ਉਹਨੇ ਐਕਸਪ੍ਰੈਸ਼ਨ ਦਿੰਦਿਆਂ ਹੋਇਆ ਸੱਚ ਬੋਲਣ ਦਾ ਦਾਵਾ ਕੀਤਾ ਸੀ, ਮੇਰਾ ਮਤਲਬ ਸੀ ਵੀ ਉਸ ਚੀਜ਼ ਨੂੰ ਇੰਨਾ ਸੀਰੀਅਸਲੀ ਨਹੀਂ ਲੈਣਾ ਚਾਹੀਦਾ ਕਿ ਉਹਦਾ ਅਸੀਂ ਉਹਨੂੰ ਬੰਦ ਕਰ ਦਈਏ, ਤੇਰੀ ਅਸੀਂ ਆਵਾਜ਼ ਖਤਮ ਕਰ ਦਿਆਂਗੇ, ਉਹ ਚੀਜ਼ ਗਲਤ ਹੈ, ਇਟ ਇਜ਼ ਐਨ ਓਵਰ ਰਿਐਕਸ਼ਨ ਆਫ ਸੋਸਾਇਟੀ। ਸ਼ਿਵ ਸਿੰਘ ਜੀ, ਜਿਹੜਾ ਇਹ ਮਸਲਾ ਹੈ, ਇੱਕ ਤਾਂ ਗੱਲ ਇਹ ਹੋ ਗਈ ਕਿ ਵੀ ਇਹ ਸਟੇਟ ਵੱਲੋਂ ਓਵਰ ਰਿਐਕਟ ਹੋਇਆ, ਚਾਹੇ ਪੁਲਿਸ ਨੇ, ਬਾਅਦ ਦੇ ਵਿੱਚ ਲਾਅ ਦੀ ਇੰਟਰਪ੍ਰੀਟੇਸ਼ਨ ਹੋਈ ਹੈ, ਅਤੇ ਜਿਹੜੇ ਇਸ ਮਾਮਲੇ ਦੇ ਵਿੱਚ ਆਰਟਿਸਟ ਦੀ ਵੀ ਕੋਈ ਲਕਸ਼ਮਣ ਰੇਖਾ ਹੋਣੀ ਚਾਹੀਦੀ ਹੈ, ਕਿਵੇਂ ਤੈਅ ਹੋ ਸਕਦੀ ਹੈ ਜਿਵੇਂ ਤੁਸੀਂ ਆਪ ਇਸ ਮਸਲੇ ਦੇ ਵਿੱਚ ਕਈ ਵਾਰ ਉਲਝੇ ਹੋ? ਇਸ ਤਰ੍ਹਾਂ ਦੀਆਂ ਵਾਰਦਾਤਾਂ ਕਈ ਸਾਰੀਆਂ ਹੋਈਆਂ ਆਰਟ ਦੇ ਵਿੱਚ, ਅਦਰਵਾਈਜ਼ ਆ ਜਿਸ ਤਰ੍ਹਾਂ ਕਿ ਰਾਮਦੇਵ ਦੀ ਦਿੱਲੀ ਜਾ ਕੇ ਜਿਹੜਾ ਰਾਮਲੀਲਾ ਗਰਾਊਂਡ ਦੇ ਵਿੱਚ ਜੋ ਕੁਛ ਹੋਇਆ, ਉਹ ਤੋਂ ਬਾਅਦ ਜਿਹੜਾ ਐਨਾ ਜੀ ਨੇ ਜਿਹੜਾ ਕੀਤਾ ਹੈ ਜੰਤਰ ਮੰਤਰ ਦੇ ਵਿੱਚ, ਇਹ ਸਾਰਾ ਕੁਛ ਇਹ ਗੌਰਮੈਂਟ ਅਦਾਰਾ ਜਿਹੜਾ ਹੈ ਉਹ ਕਿਸ ਤਰ੍ਹਾਂ ਇਹ ਗੱਲਾਂ ਨੂੰ ਹੈਂਡਲ ਕਰ ਰਿਹਾ, ਤੇ ਅਸੀਂ ਤਕਰੀਬਨ ਉਸੇ ਤਰਜ ਦੇ ਉੱਤੇ ਇਹ ਕਾਰਟੂਨ ਬਣਾਇਆ। ਦੇਖੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਤਾਂ ਪਬਲਿਕ ਦਾ ਜਿਹੜਾ ਐਕਸਪ੍ਰੈਸ਼ਨ ਹੈ ਉਹਨੂੰ ਰੋਕਣਾ ਇਹ ਗਲਤ ਗੱਲ ਹੈ, ਲੇਕਿਨ ਅਮਲ ਜ਼ਰੂਰ ਕਰਨਾ ਚਾਹੀਦਾ ਕਿ ਇਹ ਕੀ ਹੋ ਰਿਹਾ, ਲੇਕਿਨ ਇਹਨੂੰ ਕਿਸ ਤਰ੍ਹਾਂ ਸੋਲਵ ਕਿੱਦਾਂ ਕੀਤਾ ਜਾ ਸਕਦਾ, ਲੇਕਿਨ ਪਨਿਸ਼ਮੈਂਟ ਦੇ ਕੇ ਤਾਂ ਸੋਲਵ ਨਹੀਂ ਗੱਲ ਹੁੰਦੀ, ਲੇਕਿਨ ਦੇਰ ਆਰ ਵੇਜ਼, ਦੇਰ ਆਰ ਮੈਥਡਸ ਜਿਹਦੇ ਨਾਲ ਇਹ ਚੀਜ਼ਾਂ ਨੂੰ ਹੈਂਡਲ ਕੀਤਾ ਜਾ ਸਕਦਾ। ਅਤੇ ਮੈਂ ਸੋਚਦਾ ਕਿ ਇਹ ਜੋ ਕੁਛ ਤ੍ਰਿਵੇਦੀ ਦੇ ਨਾਲ ਆਰਟਿਸਟ ਦੇ ਨਾਲ ਕੀਤਾ ਗਿਆ ਇਹ ਠੀਕ ਨਹੀਂ ਹੈ। ਬਿਲਕੁਲ ਠੀਕ ਹੋ ਗਿਆ ਜੀ। ਅਨਿਲ, ਇੱਕ ਬਾਤ ਜੋ ਹੈ ਕਿ ਜੋ ਅਭੀ ਮੂਵਮੈਂਟ ਚੱਲ ਰਹੀ ਹੈ ਪੂਰੇ ਹਿੰਦੁਸਤਾਨ ਮੇਂ ਭ੍ਰਿਸ਼ਟਾਚਾਰ ਕੇ ਖਿਲਾਫ, ਉਸਮੇਂ ਕਈ ਵਾਰ ਐਸਾ ਮੁੱਦਾ ਆਇਆ ਕਿ ਫਲਾਂ ਫਲਾਂ ਆਦਮੀ ਕੇ ਖਿਲਾਫ ਜੋ ਸੈਡੀਸ਼ਨ ਕਾ ਚਾਰਜ ਹੋ ਸਕਤਾ ਹੈ, ਇਸਕੇ ਖਿਲਾਫ ਯੇ ਚਾਰਜਿਸ ਹੋ ਸਕਤੇ ਹੈਂ, ਲੇਕਿਨ ਪੂਰੇ ਮੁਲਕ ਮੇਂ ਡਿਬੇਟ ਹੋਈ ਔਰ ਕਹੀਂ ਨਾ ਕਹੀਂ ਇੱਕ ਪ੍ਰੈਸ਼ਰ ਥਾ, ਵੋ ਮਾਮਲੇ ਉਸ ਤਰ੍ਹਾਂ ਸੇ ਦਰਜ ਨਹੀਂ ਕੀਏ ਗਏ ਜੈਸਾ ਕਿ ਲੱਗ ਰਹਾ ਥਾ, ਇਸ ਮਾਮਲੇ ਮੇਂ ਸਟੇਟ ਜੇ ਕਰ ਪਾਇਆ ਹੈ। ਆਪ ਮੁਝੇ ਯੇ ਬਤਾਈਏ ਕਿ ਜੋ ਰੀਜ਼ਨੇਬਲ ਰਿਸਟ੍ਰਿਕਸ਼ਨ ਕਾ ਮਸਲਾ ਹੈ ਵੋ ਕਹਾਂ ਤੱਕ ਤੈਅ ਹੋਗਾ, ਕਿਉਂਕਿ ਇਹ ਕਹੀਂ ਨਾ ਕਹੀਂ ਤੋ ਡਿਫਾਈਨ ਹੋਣਾ ਚਾਹੀਏ ਨਾ ਕਿ ਅਗਰ ਆਪ ਇਸ ਹੱਦ ਸੇ ਪਾਰ ਚਲੇ ਗਏ ਹੈ ਤਬ ਯੇ ਲੱਗ ਸਕਤਾ ਹੈ, ਇਸ ਹੱਦ ਸੇ ਨਹੀਂ, ਇਸ ਤਰਫ ਨਹੀਂ ਲੱਗ ਸਕਤਾ, ਜੈਸੇ ਤ੍ਰਿਵੇਦੀ ਕੇ ਬਾਰੇ ਮੇਂ ਹਮ ਬਾਤ ਕਰ ਰਹੇ ਹੈ ਕਿ ਉਨਪੇ ਨਹੀਂ ਬਨਤਾ ਹੈ ਯੇ। ਸਬਸੇ ਪਹਿਲੇ ਤੋ ਸੰਵਿਧਾਨ ਇੱਕ ਲੈਂਡਮਾਰਕ ਹੈ, ਅਗਰ ਹਮ ਦਾਇਰਾ ਖਿੱਚਣਾ ਹੀ ਹੈ ਤਾਂ ਸਬਸੇ ਪਹਿਲੇ ਸੰਵਿਧਾਨ ਸੇ ਦੇਖ, ਔਰ ਸੰਵਿਧਾਨ ਮੇਂ ਜੋ ਮੈਨੇ ਕਹਾ ਆਰਟੀਕਲ 19 ਕਲੋਜ਼ 2 ਮੇਂ ਜੋ 7 ਗਰਾਊਂਡ ਦੀਏ ਗਏ ਜਿਸਕੀ ਚਰਚਾ ਮੈਨੇ ਪਹਿਲੇ ਕੀ, ਉਸਕੇ ਭੀਤਰ ਰਹਿਤੇ ਰਹਿਤੇ ਹਮੇਂ ਦੇਖਣਾ ਕਿ ਰੀਜ਼ਨੇਬਲ ਰਿਸਟ੍ਰਿਕਸ਼ਨ ਕਿਆ ਹੈ, ਲੇਕਿਨ ਰੀਜ਼ਨੇਬਲਨੈਸ ਕੋ ਹਮ ਡਿਫਾਈਨ ਕਹੀਂ ਨਹੀਂ ਕਰ ਸਕਤੇ, ਔਰ ਯੇ ਕੌਣ ਤੈਅ ਕਰੇਗੀ, ਸੰਸਦ ਤੈਅ ਕਰੇਗੀ, ਔਰ ਆਜ ਕੇ ਡੇਟ ਮੇਂ ਛੀਟੇ ਸੰਸਦ ਪੇ ਹੀ ਪੜ ਰਹੀ, ਤੋ ਉਸ ਮਾਮਲੇ ਮੇਂ ਬਹੁਤ ਸਾਰਾ ਜੋ ਮੁੱਦਾ ਹੈ ਵੋ ਇਸ ਪੇ ਡਿਪੈਂਡ ਕਰੇਗਾ ਕਿ ਆਪ ਕਿਸ ਸਮੇਂ ਮੇਂ ਕਹਾਂ ਬੈਠ ਕੇ ਕਿਆ ਬਾਤ ਕਰ ਰਹੇ ਹੈ, ਔਰ ਇਸਕਾ ਉਪਯੋਗ ਔਰ ਦੁਰਉਪਯੋਗ ਵੀ ਹੋ ਰਹਾ ਹੈ। ਯੇ ਇੱਕ ਵਹੀ ਮਸਲਾ ਹੈ ਕਿ ਮਾਚਿਸ ਕੀ ਤਿਲੀ ਸੇ ਆਪ ਜਲਾਕਰ ਖਾਣਾ ਵੀ ਬਣਾ ਸਕਤੇ ਹੈ ਔਰ ਆਗ ਵੀ ਲਗਾ ਸਕਤੇ ਹੈ, ਅਬ ਕਾਨੂੰਨ ਆਪਕੇ ਹਾਥ ਮੇਂ ਹੈ, ਆਪ ਕਾਨੂੰਨ ਕਾ ਕਿਸ ਤਰ੍ਹਾਂ ਸੇ ਇਸਤੇਮਾਲ ਕਰਤੇ ਹੈ, ਤੋ ਯਾ ਸਦਵਿਵੇਕ ਸੇ ਕਾਮ ਕਰਤੇ ਹੈ ਯਾ ਦੁਰਭਾਵਨਾ ਸੇ ਕਾਮ ਕਰਤੇ ਹੈ, ਇਸ ਮਾਮਲੇ ਮੇਂ ਮੁਝੇ ਥੋੜੀ ਦੁਰਭਾਵਨਾ ਲਗਤੀ ਹੈ ਕਿ ਦੁਰਭਾਵਨਾ ਹੈ, ਠੀਕ ਹੈ, ਦੁਰਭਾਵਨਾ ਚਿੱਤਰਕਾਰ ਕੇ ਚਿੱਤਰਕਾਰੀ ਕਰਨੇ ਮੇਂ ਕਮ ਲਗਤਾ, ਕਿਉਂਕਿ ਵੋ ਸਮਾਜ ਮੇਂ ਜੋ ਕੁਛ ਵੀ ਘਟ ਰਿਹਾ ਹੈ ਉਸਸੇ ਵੋ ਰਿਫਲੈਕਸ਼ਨ ਹੈ ਉਸਕੇ, ਉਸਕੇ ਚਿੱਤਰਕਾਰੀ ਮੇਂ ਰਿਫਲੈਕਸ਼ਨ ਹੈ, ਲੇਕਿਨ ਜੋ ਆਪ ਜਿਸ ਟਾਈਮਿੰਗ ਤੇ ਆਪਕਾ ਜੋ ਲਾਅ ਹੈ ਜੋ ਆਪ ਇੰਪਲੀਮੈਂਟ ਕਰ ਰਹੇ ਉਸਕੇ ਜੋ ਇੰਪਲੀਮੈਂਟੇਸ਼ਨ ਮੇਂ ਕਹੀਂ ਨਾ ਕਹੀਂ ਥੋੜੀ ਬਹੁਤ ਦੁਰਭਾਵਨਾ ਝਲਕਤੀ ਹੈ। ਹਾਂਜੀ, ਬ੍ਰਿਕਸ ਬ੍ਰਿਕਸ ਸਾਹਿਬ, ਜਿਹੜੀ ਇਹ ਗੱਲ ਹੈ ਕਿ ਤੁਸੀਂ ਬਤੌਰ ਪੁਲਿਸ ਆਫਿਸਰ ਬਹੁਤ ਵਾਰ ਇਦਾਂ ਦੇ ਮਾਮਲੇ ਦੇਖੇ ਹੋਣਗੇ, ਪੁਲਿਸ ਆਫਿਸਰ ਦੇ ਦਿਮਾਗ ਦੇ ਵਿੱਚ ਕਿੱਦਾਂ ਦੀ ਗੱਲ ਚੱਲਦੀ ਹੈ, ਉਹ ਕਿਵੇਂ ਇਹ ਤੈਅ ਕਰਦਾ ਜਿੱਥੇ ਗੱਲ ਇੰਟਰਪ੍ਰੀਟੇਸ਼ਨ ਤੇ ਆ ਕੇ ਟਿਕ ਗਈ ਹੈ? ਦੇਖੋ ਇਹਦੇ ਚ ਏਦਾਂ ਹੁੰਦਾ ਕਿ ਤੁਹਾਨੂੰ ਹਰ ਚੀਜ਼ ਜਿਹੜੀ ਹੈ ਇੱਕ ਉਹਦਾ ਕੀ ਡੈਮੇਜਿੰਗ ਇਫੈਕਟ ਹੈਗਾ ਸੋਸਾਇਟੀ ਤੇ ਉਹ ਸਟੱਡੀ ਕਰਨਾ ਪੈਂਦਾ। ਜੇਕਰ ਫਰਜ਼ ਕਰੋ ਅਸੀਂ ਤ੍ਰਿਵੇਦੀ ਨੇ ਕੋਈ ਉਹਦੇ ਚੋਂ ਮੈਸੇਜ ਦਿੱਤਾ ਹੁੰਦਾ ਹਥਿਆਰ ਚੁੱਕ ਲਓ, ਰਿਵੋਲਟ ਕਰ ਦਿਓ, ਸੜਕਾਂ ਤੇ ਆ ਜਾਓ,
ਜੇ ਸਾਈਡ ਦੇ ਉੱਤੇ ਜਿੱਥੇ ਉੱਥੇ ਜਿੱਥੇ ਉਹ ਕਰਪਸ਼ਨ ਦੇ ਬਾਰੇ ਲਿਖਿਆ ਗਿਆ ਜੇ ਉੱਥੇ ਮਾਓਵਾਦ ਬਾਰੇ ਲਿਖਿਆ ਹੁੰਦਾ ਜਾਂ ਕੁਝ ਹੋਰ ਦੇਖੋ ਹਥਿਆਰਬੰਦ ਅਪਰਾਈਜ਼ਿੰਗ ਜੇ ਉਹਨੇ ਕ੍ਰੀਏਟ ਕੀਤੀ ਹੁੰਦੀ ਉਹਨੂੰ ਅਸੀਂ ਗਿਲਟੀ ਸਮਝ ਸਕਦੇ ਹਾਂ 124 ਏ ਚ ਹਾਂਜੀ ਦੇਖੋ ਬੜੀ ਵਾਰੀ ਅਸੀਂ ਓਵਰ ਰਿਐਕਟ ਕਰ ਜਾਂਦੇ ਹਾਂ ਐਜ਼ ਪੁਲਿਸ ਅਫਸਰ ਆਪਣੇ ਵੱਲੋਂ ਸੱਚ ਦੀ ਰਾਹ ਤੇ ਚੱਲਦੇ ਹੋਏ ਮਤਲਬ ਇੱਕ ਮੈਂ ਛੋਟੀ ਜਿਹੀ ਐਗਜ਼ਾਮਪਲ ਦੇਣਾ ਇੱਕ ਯੰਗ ਐਸਪੀ ਨੇ ਇੱਕ ਜ਼ਿਲ੍ਹੇ ਦੇ ਵਿੱਚ ਉਹ ਫੋਨ ਕਰਕੇ ਦੱਸਿਆ ਮੈਨੂੰ ਮੈਂ ਉਦੋਂ ਡੀਜੀ ਮਹਾਰਾਸ਼ਟਰ ਸਾਂ ਵੀ ਸਰ ਅਸੀਂ ਉਹ ਬੰਦੇ ਫੜ ਰਹੇ ਨੇ ਜਮਾਤ ਇਸਲਾਮੀ ਨਾਲ ਦੇ ਏਦਾਂ ਓਦਾਂ ਤੀਜੇ ਚੌਥੇ ਦਿਨ ਮੇਰੇ ਕੋਲ ਇੱਕ ਮੁਸਲਿਮ ਡੈਲੀਗੇਸ਼ਨ ਆਇਆ ਉਹਨਾਂ ਨੇ ਕਿਹਾ ਜੀ ਵੀ ਉਹ ਇੱਕ ਰਿਲੀਜੀਅਸ ਫੰਕਸ਼ਨ ਤੋਂ ਜਾ ਰਹੇ ਸਨ ਉਹਨਾਂ ਦੀ ਜੇਬ ਦੇ ਵਿੱਚ ਇੱਕ ਇੱਕ ਅੱਛਾ ਉਹੀ ਚੀਜ਼ ਅਸੀਂ ਪੰਜਾਬ 'ਚ ਵੀ ਦੇਖੀ ਸੀ ਇੱਕ ਉਹਨਾਂ ਬੰਦਿਆਂ 'ਚੋਂ ਸੱਤਾਂ ਅੱਠਾਂ 'ਚੋਂ ਮੈਨੂੰ ਡਿਸਕ੍ਰਿਪਸ਼ਨ ਤੋਂ ਅਲੱਗ ਵੱਖਰਾ ਲੱਗਿਆ ਮੈਂ ਪੁੱਛਿਆ ਆਪ ਕੌਣ ਹੈ ਉਹ ਕਹਿੰਦਾ ਜੀ ਮੀ ਸਾਹਿਬਰਾਓ ਪਾਟਿਲ ਉਹ ਪੇਂਡੂ ਮਰਾਠਾ ਤੇ ਮੈਨੂੰ ਕਹਿੰਦਾ ਜੀ ਅਬਦੁਲ ਰਹਿਮਾਨ ਮੇਰਾ ਮਾਤਾ ਜੀਵਲਗ ਮਿੱਤਰ ਹੈ ਮੇਰਾ ਜਿਗਰੀ ਦੋਸਤ ਹੈ ਅੱਛਾ ਹੁਣ ਮੈਂ ਔਰ ਉਹਦਾ ਕੋਈ ਕਹਿੰਦਾ ਜੀ ਲੈਣ ਦੇਣ ਹੈ ਨੀ ਕਿਸੇ ਕਮਿਊਨਲ ਐਕਟੀਵਿਟੀ ਨਾਲ ਕਿਸੇ ਧਾਰਮਿਕ ਉਹਦੇ ਨਾਲ ਅੱਛਾ ਔਰ ਮੈਂ ਜਦੋਂ ਉਹਨਾਂ ਦੀ ਗੱਲ ਸੁਣੀ ਮੈਂ ਇੰਪ੍ਰੈਸ ਹੋਇਆ ਮੈਂ ਉਹਦੇ 'ਚ ਕਿਹਾ ਮੈਂ ਕਿਹਾ ਵੀ ਦੇਖ ਮੈਂ ਆਈ ਰੈਂਕ ਅਪ ਦੈਟ ਐਸਪੀ ਮੈਂ ਅੱਛਾ ਉਹ ਕਹਿ ਰਿਹਾ ਸੀ ਜਿਹਨਾਂ ਕੋਲ ਕਾਗਜ਼ ਲੱਭੇ ਹੁਣ ਕੋਈ ਮੁੰਡੇ ਆ ਕੇ ਵੰਡ ਗਏ ਉਹਨਾਂ ਨੂੰ ਨਾ ਕਰਨ ਦੀ ਹਿੰਮਤ ਇੰਨੀ ਕਿਸੇ ਸ਼ਰੀਫ ਆਦਮੀ 'ਚ ਉਹ ਚੁੱਪ ਕਰਕੇ ਜੇਲ੍ਹ 'ਚ ਪਿਆ ਰਾਤ ਨਾਕੇ 'ਤੇ ਫੜੇ ਗਏ ਸੋ ਆਈ ਗੋਟ ਹਿਮ ਰਿਲੀਜ਼ਡ ਇਮੀਡੀਏਟਲੀ ਮੈਂ ਕਿਹਾ ਵੀ ਜਿਸ ਦਿਨ ਸਮਾਜ ਤੁਹਾਡੇ ਸਮਾਜ ਦੇ ਅੰਦਰ ਅਬਦੁਲ ਰਹਿਮਾਨ ਦਾ ਜ਼ਮੀਨਦਾਰ ਸਾਹਿਬਰਾਓ ਪਾਟਿਲ ਤੁਹਾਨੂੰ ਲੱਭ ਜਾਂਦਾ ਹੋਰ ਤੁਹਾਨੂੰ ਕੀ ਚਾਹੀਦਾ ਹੈ ਤੁਸੀਂ ਦਿਸ ਮੈਨ ਸਟੈਂਡ ਗਰੰਟੀ ਐਂਡ ਇਫ ਯੂ ਡੋਂਟ ਬਿਲੀਵ ਹਿਮ ਆਈ ਐਮ ਵਿਲਿੰਗ ਟੂ ਸਟੈਂਡ ਗਰੰਟੀ ਤੁਸੀਂ ਮਤਲਬ ਇਹਦਾ ਕੋਈ ਕਸੂਰ ਨਹੀਂ ਤੇ ਬੜੀ ਵਾਰੀ ਤੁਹਾਨੂੰ ਸਮਾਜ ਦੇ ਵਿੱਚ ਐਜ਼ ਏ ਪੁਲਿਸ ਆਫਿਸਰ ਇੱਕ ਵੱਡਾ ਦਿਲ ਰੱਖ ਕੇ ਫਰਾਕ ਦਿਲੀ ਦੇ ਨਾਲ ਓਵਰਆਲ ਵਿਊ ਲੈਣਾ ਪੈਂਦਾ ਤੁਸੀਂ ਉਹਦੇ 'ਚ ਇੱਕ ਨੈਰੋ ਮਾਈਂਡਡਨੈਸ ਨਾਲ ਨਹੀਂ ਕੰਮ ਕਰ ਸਕਦੇ ਔਰ ਜੇ ਉਹ ਕਰੋਗੇ ਉਹਦੇ ਅੱਗੇ ਰਿਜ਼ਲਟ ਫਾਰ ਰੀਚਿੰਗ ਹੋਣਗੇ ਚੁੱਪ ਕਰਾਉਣ ਵਾਲੀ ਗੱਲ ਹੈ ਮੀਡੀਆ ਰਾਈਟਿੰਗ ਪੇਂਟਿੰਗ ਕਾਰਟੂਨ ਇਹ ਸਾਰਾ ਇਸ ਨੂੰ ਚੁੱਪ ਕਰਾਉਣ ਵਾਲੀ ਗੱਲ ਹੈ ਇਹਦੇ ਪਿੱਛੇ ਏਦਾਂ ਦੀ ਨਾ ਭਾਵਨਾ ਲੱਗਦੀ ਹੈ ਜਿਵੇਂ ਉਹ ਐਮਰਜੈਂਸੀ ਵੇਲੇ ਹੋਇਆ ਸੀ ਉਦਾਂ ਦਾ ਏਦਾਂ ਮੈਨੂੰ ਲੱਗਣ ਲੱਗ ਗਿਆ ਕਿ ਕਿਉਂ ਸੁਣ ਵਾਲਾ ਇਸ ਤਰ੍ਹਾਂ ਦਾ ਵੀ ਇਹ ਸਾਰਾ ਜੋ ਬੋਲਣ ਵਿੱਚ ਜੋ ਸਾਰਾ ਲਿਖਣ ਵਿੱਚ ਪੜ੍ਹਨ ਵਿੱਚ ਹੋ ਰਿਹਾ ਹੈ ਤਾਂ ਇਹ ਏਦਾਂ ਦਾ ਰਿਐਕਸ਼ਨ ਨਹੀਂ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ ਇਹ ਬੈਕਫਾਇਰ ਕਰੂਗਾ ਹਾਂਜੀ ਸ਼ਿਵ ਸਿੰਘ ਜੀ ਤੁਸੀਂ ਮੰਨਦੇ ਹੋ ਕਿ ਵੀ ਇਹ ਐਮਰਜੈਂਸੀ ਵਰਗੀਆਂ ਰੈਸਟ੍ਰਿਕਸ਼ਨਸ ਨੇ ਕਿਉਂਕਿ ਤੁਸੀਂ ਵੀ ਉਹ ਦੌਰ ਦੇਖਿਆ ਬਿਲਕੁਲ ਇਹਨਾਂ ਨੇ ਉਸ ਗੱਲ ਨੂੰ ਟੱਚ ਕੀਤਾ ਹੈ ਇਹ ਬਿਲਕੁਲ ਠੀਕ ਗੱਲ ਹੈ ਜੋ ਕੁਛ ਮੈਂ ਆਲਰੇਡੀ ਕਹਿ ਚੁੱਕਾ ਇਹ ਗੱਲ ਰਾਮ ਦੇਵ ਦੀ ਗੱਲ ਤੇ ਆਨਾ ਜੀ ਦੀ ਗੱਲ ਮਤਲਬ ਉਹ ਪਬਲਿਕ ਕੁਛ ਕਹਿ ਰਹੀ ਹੈ ਕਰਪਸ਼ਨ ਨੂੰ ਦੂਰ ਕਰੋ ਤੇ ਇਹ ਲੇਕਿਨ ਉਹ ਜਿਹੜੀ ਗੱਲ ਨੂੰ ਰੋਕਣਾ ਵੀ ਇੱਦਾਂ ਤੁਸੀਂ ਕਿਉਂ ਕਹਿ ਰਹੇ ਹੋ ਇਸ ਮੁੱਦੇ ਤੇ ਤੁਸੀਂ ਗੱਲ ਕਿਉਂ ਕਰ ਰਹੇ ਹੋ ਇਹ ਤਾਂ ਫਿਰ ਜਾਤੀ ਹੈ ਮੈਨੂੰ ਲੱਗਦਾ ਕਿ ਵੀ ਇਹ ਜਿਹੜਾ ਮੁੱਦਾ ਜਿਸ ਦੌਰ ਦੇ ਵਿੱਚੋਂ ਅਸੀਂ ਨਿਕਲ ਰਹੇ ਹਾਂ ਬਹੁਤ ਸੰਜੀਦਗੀ ਨਾਲ ਇਹ ਵਿਚਾਰਿਆ ਜਾਣਾ ਚਾਹੀਦਾ ਤੇ ਅਸੀਂ ਬਹੁਤ ਸੰਜੀਦਾ ਦੌਰ ਚੋਂ ਨਿਕਲ ਰਹੇ ਹਾਂ ਕ੍ਰੀਏਟਿਵ ਐਕਸਪ੍ਰੈਸ਼ਨ ਦੇ ਮਾਮਲੇ 'ਚ ਫਰੀਡਮ ਆਫ ਐਕਸਪ੍ਰੈਸ਼ਨ ਦੇ ਮਾਮਲੇ 'ਚ ਤੁਸੀਂ ਅੱਜ ਦੀ ਬਹਿਸ ਵਿੱਚ ਸ਼ਾਮਿਲ ਹੋਏ ਤੁਹਾਡਾ ਬਹੁਤ ਬਹੁਤ ਧੰਨਵਾਦ ਕਲਾਕਾਰ ਲਈ ਖੁੱਲ ਦੀ ਕੋਈ ਹੱਦ ਨਹੀਂ ਹੁੰਦੀ ਕਿਸੇ ਮੁਲਕ ਵਿੱਚ ਕਲਾਕਾਰਾਂ ਨੂੰ ਮਿਲੀ ਖੁੱਲ ਵੀ ਜਮਹੂਰੀਅਤ ਦੀ ਮਜ਼ਬੂਤੀ ਦਾ ਪੈਮਾਨਾ ਬਣਦੀ ਹੈ ਇਹ ਜ਼ਿੰਮੇਵਾਰੀ ਕਲਾਕਾਰਾਂ ਉੱਤੇ ਹੀ ਪਾਈ ਜਾਣੀ ਚਾਹੀਦੀ ਹੈ ਕਿ ਉਹ ਸੰਵੇਦਨਸ਼ੀਲ ਮੁੱਦਿਆਂ ਦੀ ਪੇਸ਼ਕਾਰੀ ਕਿਵੇਂ ਕਰਨ ਆਖਿਰ ਕਲਾਕਾਰ ਵੀ ਇਸ ਮੁਲਕ ਦੇ ਸ਼ਹਿਰੀ ਨੇ ਤੇ ਉਹਨਾਂ ਨੇ ਹਰ ਮੁੱਦੇ ਉੱਤੇ ਟਿੱਪਣੀ ਕਰਨੀ ਹੈ ਇਹ ਲਕਸ਼ਮਣ ਰੇਖਾ ਕਲਾਕਾਰਾਂ ਨੂੰ ਤੈਅ ਕਰਨੀ ਚਾਹੀਦੀ ਹੈ ਕਿ ਉਹਨਾਂ ਨੂੰ ਮਿਲੀ ਖੁੱਲ ਦੀ ਵਰਤੋਂ ਕਿਸ ਹੱਦ ਤੱਕ ਕਰਨੀ ਠੀਕ ਹੈ ਇਸ ਦੇ ਨਾਲ ਹੀ ਅਸੀਂ ਪ੍ਰਾਈਮ ਡਿਬੇਟ ਖਤਮ ਕਰਦੇ ਹਾਂ ਨਮਸਕਾਰ ਸਤਿ ਸ੍ਰੀ ਅਕਾਲ ਖੁਦਾ ਹਾਫਿਜ਼